Divya Sharma www.myfitnessbeauty.com हेलो फ्रेंड्स वेलकम टू माय यूट्यूब चैनल। मैं हाँ दिव्या शर्मा। ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਖਾਂਸੀ ਦਾ ਸਿਰਫ ਇੱਕ ਇਲਾਜ। ਉਹ ਹੈ ਅਦਰਕ ਦੇ ਦੁਆਰਾ ਆਪਾਂ ਖਾਂਸੀ ਦਾ ਇਲਾਜ ਕਰ ਸਕਦੇ ਹਾਂ ਪੂਰੇ ਤਰੀਕੇ ਨਾਲ। ਇੱਕ ਘਰੇਲੂ ਤਰੀਕੇ ਨਾਲ ਇਲਾਜ ਕੀਤਾ ਜਾ ਸਕਦਾ ਹੈ। ਇਹਨੂੰ ਅਦਰਕ ਨੂੰ ਬੜੇ ਤਰੀਕਿਆਂ ਨਾਲ ਯੂਜ਼ ਕੀਤਾ ਜਾ ਸਕਦਾ ਹੈ ਖਾਂਸੀ ਦੇ ਇਲਾਜ ਦੇ ਵਿੱਚ, ਤੇ ਆਪਾਂ ਉਹਨਾਂ ਤਰੀਕਿਆਂ ਦੀ ਗੱਲ ਕਰਦੇ ਹਾਂ ਜਿਹੜੇ ਬਹੁਤ ਪਰਫੈਕਟ ਨੇ, ਜਿਨ੍ਹਾਂ ਦੇ ਨਾਲ ਖਾਂਸੀ ਦਾ ਪੂਰਾ ਇਲਾਜ ਹੋ ਜਾਂਦਾ ਹੈ। ਕਿਉਂਕਿ ਖਾਂਸੀ ਹੋਣ ਤੋਂ ਬਾਅਦ ਗਲੇ ਵਿੱਚ ਦਰਦ ਹੋਣਾ ਜਾਂ ਸਿਰ ਦਰਦ ਹੋਣਾ, ਸੀਨੇ ਵਿੱਚ ਦਰਦ ਹੋਣਾ ਇੱਕ ਆਮ ਜੀ ਗੱਲ ਹੈਗੀ ਹੈ, ਤੇ ਅਦਰਕ ਦੇ ਦੁਆਰਾ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਠੀਕ ਕਰ ਸਕਦੇ ਹਾਂ। ਤੇ ਹੁਣ ਆਪਾਂ ਇਸ ਵੀਡੀਓ 'ਚ ਦੇਖਦੇ ਹਾਂ ਕਿ ਅਦਰਕ ਨੂੰ ਕਿਸ ਕਿਸ ਤਰੀਕੇ ਨਾਲ ਯੂਜ਼ ਕਰਕੇ, ਕਿਸ ਕਿਸ ਤਰੀਕੇ ਨਾਲ ਲੈ ਕੇ ਆਪਾਂ ਖਾਂਸੀ ਨੂੰ ਠੀਕ ਕਰਦੇ ਹਾਂ। ਸਭ ਤੋਂ ਪਹਿਲਾਂ ਆਉਂਦਾ ਹੈ ਖਾਂਸੀ ਨੂੰ ਠੀਕ ਕਰਨ ਵਾਸਤੇ ਆਪਾਂ ਦੁੱਧ ਦੇ ਵਿੱਚ ਜਿਹੜਾ ਮਿਲਕ ਹੁੰਦਾ ਹੈ, ਮਿਲਕ ਦੇ ਵਿੱਚ ਆਪਾਂ ਅਦਰਕ ਅਤੇ ਹਲਦੀ ਨੂੰ ਮਿਕਸ ਕਰਕੇ ਇਹਦਾ ਇਲਾਜ ਕਰਨਾ ਹੈ। ਅਤੇ ਹੁਣ ਆਪਾਂ ਦੇਖਦੇ ਹਾਂ ਕਿ ਇਹਨੂੰ ਲੈਣਾ ਕਿਵੇਂ ਹੈ, ਕਿਉਂਕਿ ਹਲਦੀ ਦੇ ਵਿੱਚ ਇਹ ਜਿਹੇ ਤੱਤਵ ਹੁੰਦੇ ਨੇ, ਇਹ ਜਿਹੀਆਂ ਚੀਜ਼ਾਂ ਮੌਜੂਦ ਹੁੰਦੀਆਂ ਨੇ ਜਿਹੜੀਆਂ ਕਿ ਖਾਂਸੀ ਨੂੰ ਠੀਕ ਕਰਦੀਆਂ। ਇਹ ਇੱਕ ਐਂਟੀਵਾਇਰਲ, ਐਂਟੀ ਬੈਕਟੀਰੀਅਲ, ਐਂਟੀ ਇਨਫਲੇਮੇਟਰੀ ਗੁਣ ਹੁੰਦੇ ਨੇ ਹਲਦੀ ਦੇ ਵਿੱਚ, ਜੋ ਕਿ ਜਿਹੜੇ ਸੰਕਰਾਮਕ ਰੋਗ ਫੈਲਦੇ ਨੇ ਉਹਨਾਂ ਨੂੰ ਰੋਕਦੀ ਹੈ। ਅਤੇ ਜਿਹੜਾ ਅਦਰਕ ਹੈ ਇਹ ਆਪਣੀ ਬਾਡੀ ਦੇ ਵਿੱਚੋਂ ਟੌਕਸਿਨਸ ਨੂੰ ਵੀ ਬਾਹਰ ਨਿਕਾਲਦਾ ਹੈ, ਅਤੇ ਇਹ ਆਪਣੀ ਖਾਂਸੀ ਨੂੰ ਠੀਕ ਕਰਨ ਦੇ ਵਿੱਚ ਵੀ ਰਾਮਬਾਣ ਕੰਮ ਕਰਦਾ ਹੈ। ਤੁਸੀਂ ਇਹਨੂੰ ਕੀ ਕਰਨਾ ਹੈ, ਦੁੱਧ ਲੈਣਾ ਹੈ, ਉਹਦੇ ਵਿੱਚ ਥੋੜ੍ਹੀ ਜਿਹੀ ਅਦਰਕ ਨੂੰ ਉਬਾਲ ਲੈਣਾ ਹੈ। ਅਦਰਕ ਉਬਾਲ ਕੇ ਉਹਦੇ ਵਿੱਚ ਇੱਕ ਚੁਟਕੀ ਦੇ ਕਰੀਬ ਹਲਦੀ ਪਾ ਦੇਣੀ ਹੈ ਉਬਲੇ ਹੋਏ ਤੇ ਅਦਰਕ ਵਾਲੇ ਦੁੱਧ ਦੇ ਵਿੱਚ, ਅਤੇ ਉਸ ਨੂੰ ਲੈ ਲੈਣਾ ਹੈ। ਐਵੇਂ ਲੈਣ ਨਾਲ ਖਾਂਸੀ ਜਿਹੜੀ ਹੈ ਉਹ ਠੀਕ ਹੋ ਜਾਂਦੀ ਹੈ, ਨਾਲੇ ਗਲੇ ਦਾ ਦਰਦ ਵੀ ਨਹੀਂ ਹੁੰਦਾ। ਹੁਣ ਸੈਕਿੰਡ ਇਲਾਜ ਦੀ ਗੱਲ ਕਰੀਏ ਤਾਂ ਸੈਕਿੰਡ ਦੇ ਵਿੱਚ ਗੱਲ ਹੈ, ਅਗਰ ਜਿਨ੍ਹਾਂ ਨੂੰ ਵੀ ਸੁੱਕੀ ਖਾਂਸੀ ਹੈਗੀ ਹੈ, ਇਹ ਉਹਨਾਂ ਦਾ ਇਲਾਜ ਹੈਗਾ। ਇਹਦੇ ਵਿੱਚ ਤੁਸੀਂ ਅਦਰਕ ਅਤੇ ਕਾਲਾ ਨਮਕ, ਇਹ ਸੁੱਕੀ ਖਾਂਸੀ ਦਾ ਇਲਾਜ ਹੈਗਾ। ਅਤੇ ਦੂਜਾ ਜਿਹੜੇ ਹੋਰ ਇਲਾਜਾਂ ਦੀ ਗੱਲ ਕਰਾਂਗੇ, ਉਹ ਨੋਰਮਲ ਖਾਂਸੀ ਦੀ ਹੈਗੀ ਹੈ, ਭਾਵੇਂ ਸੁੱਕੀ ਹੋਵੇ ਜਾਂ ਦੂਸਰੀ। ਇਹਦੇ ਵਿੱਚ ਕੀ ਹੈਗਾ ਕਿ ਤੁਸੀਂ ਅਦਰਕ ਨੂੰ ਛੋਟੇ ਛੋਟੇ ਪੀਸ ਦੇ ਵਿੱਚ ਕੱਟਣਾ ਹੈ, ਅਤੇ ਉਹਨਾਂ ਦੇ ਉੱਪਰ ਕਾਲਾ ਨਮਕ ਲਗਾ ਦੇਣਾ ਥੋੜ੍ਹਾ ਜਿਹਾ। ਕਾਲਾ ਨਮਕ ਲਗਾਉਣ ਦੇ ਨਾਲ, ਜਿਵੇਂ ਆਪਾਂ ਕਾਲਾ ਨਮਕ ਲਗਾਉਂਦੇ ਹਾਂ, ਇਹਦਾ ਕਲਰ ਵੀ ਚੇਂਜ ਹੋ ਜਾਏਗਾ। ਇਸ ਨੂੰ 1 ਜਾਂ 2 ਮਿੰਟ ਪਏ ਰਹਿਣ ਦਿਓ ਇਸ ਅਦਰਕ ਨੂੰ, ਫਿਰ ਤੁਸੀਂ ਇਸ ਨੂੰ ਚਬਾ ਲੈਣਾ ਹੈ। ਦਿਨ ਦੇ ਵਿੱਚ 3 ਤੋਂ 4 ਵਾਰੀ ਇਸ ਅਦਰਕ ਨੂੰ ਚਬਾਉਣਾ ਹੈ। ਐਵੇਂ ਕਰਨ ਨਾਲ ਸੁੱਕੀ ਖਾਂਸੀ ਜਿਹੜੀ ਹੈ ਉਹ ਬਿਲਕੁਲ ਠੀਕ ਹੋ ਜਾਂਦੀ ਹੈ। ਹੁਣ ਤੀਸਰੇ ਇਲਾਜ ਦੀ ਗੱਲ ਕਰੀਏ ਤਾਂ ਤੀਸਰਾ ਇਲਾਜ ਹੈਗਾ, ਇਹਦੇ ਵਿੱਚ ਤੁਹਾਨੂੰ ਜ਼ਰੂਰਤ ਹੋਏਗੀ ਅਦਰਕ ਦੀ ਅਤੇ ਗੁਨਗੁਨੇ ਪਾਣੀ ਦੀ, ਨਿੰਬੂ ਦੀ ਅਤੇ ਸ਼ਹਿਦ ਦੀ। ਇਹਦੇ ਵਿੱਚ ਤੁਸੀਂ ਗੁਨਗੁਣਾ ਪਾਣੀ ਲੈਣਾ ਹੈ, ਉਹਦੇ ਵਿੱਚ ਅਦਰਕ ਪਾ ਲੈਣੀ ਹੈ, ਅਤੇ ਅਦਰਕ ਪਾਉਣ ਤੋਂ ਬਾਅਦ ਇਸ ਪਾਣੀ ਨੂੰ ਫਿਰ ਦੁਬਾਰਾ ਬੋਇਲ ਕਰਨਾ ਹੈ। ਬੋਇਲ ਹੋਣ ਤੋਂ ਬਾਅਦ ਜਿਹੜੀ ਚਾਹ ਤਿਆਰ ਹੁੰਦੀ ਹੈ, ਇਸ ਨੂੰ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਨਿੰਬੂ, ਯਾਨੀ 1 ਚਮਚਾ ਨਿੰਬੂ ਅਤੇ 1 ਚਮਚਾ ਸ਼ਹਿਦ ਮਿਕਸ ਕਰ ਲੈਣਾ ਹੈ। ਇਹ ਜਿਹੜਾ ਮਿਕਸਚਰ, ਜਿਹੜਾ ਵੀ ਡਰਿੰਕ ਤਿਆਰ ਹੋਇਆ ਹੈ, ਇਹਦੇ ਨਾਲ ਗਲਾ ਵੀ ਦਰਦ ਨਹੀਂ ਹੋਏਗਾ, ਖਾਂਸੀ ਵੀ ਠੀਕ ਹੋ ਜਾਏਗੀ। ਇਹ ਪਰਮਾਨੈਂਟ ਇਲਾਜ ਨੇ, ਕਿ ਇਹ ਨਹੀਂ ਕਿ ਇੱਕ ਵਾਰੀ ਲੈ ਲਿਆ ਅਤੇ ਠੀਕ ਹੋ ਗਿਆ ਅਤੇ ਫਿਰ ਉਸੇ ਸੀਜ਼ਨ ਦੁਬਾਰਾ ਹੋ ਜਾਏਗੀ, ਇਹ ਐਵੇਂ ਨਹੀਂ ਹੈ। ਇਹਨਾਂ ਇਲਾਜਾਂ ਦੇ ਨਾਲ ਤੁਸੀਂ ਆਪਦੀ ਖਾਂਸੀ ਨੂੰ ਬਿਲਕੁਲ ਠੀਕ ਕਰ ਸਕਦੇ ਹੋ, ਗਲੇ ਦੇ ਦਰਦ ਨੂੰ ਵੀ ਠੀਕ ਕਰ ਸਕਦੇ ਹੋ। ਜਿਹੜਾ ਆਹ ਇਲਾਜ ਹੈ ਅਦਰਕ ਵਾਲਾ, ਅਦਰਕ ਸ਼ਹਿਦ ਅਤੇ ਨਿੰਬੂ ਵਾਲਾ, ਇਹ ਸੁੱਕੀ ਖਾਂਸੀ ਹੋਵੇ ਜਾਂ ਬਲਗਮ ਵਾਲੀ, ਇਹ ਦੋਨਾਂ ਦੇ ਵਿੱਚ ਕੰਮ ਕਰਦਾ ਹੈ। ਜਿਹੜਾ ਇਹ ਅਦਰਕ ਅਤੇ ਕਾਲੇ ਨਮਕ ਵਾਲਾ ਹੈ, ਇਹ ਸੁੱਕੀ ਖਾਂਸੀ ਦੇ ਵਿੱਚ ਕੰਮ ਕਰਦਾ ਹੈ, ਅਤੇ ਜਿਹੜਾ ਦੁੱਧ, ਹਲਦੀ ਅਤੇ ਅਦਰਕ ਵਾਲਾ ਇਲਾਜ ਹੈ, ਸੁੱਕੀ ਖਾਂਸੀ ਅਤੇ ਬਲਗਮ ਦੋਨਾਂ ਦੇ ਵਿੱਚ ਹੀ ਕੰਮ ਕਰਦਾ ਹੈ। ਇਹ ਤਿੰਨੋਂ ਇਲਾਜ ਬੜੇ ਹੀ ਪਰਫੈਕਟ ਨੇ ਅਤੇ ਬੜੇ ਹੀ ਘਰੇਲੂ ਤਰੀਕੇ ਨਾਲ ਕੰਮ ਕਰਦੇ ਨੇ। ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਪਲੀਜ਼ ਉਹਦੇ ਕਮੈਂਟਸ ਦੇ ਨਾਲ ਜ਼ਰੂਰ ਦੱਸਿਓ। ਮੇਰੀ ਵੀਡੀਓ ਨੂੰ ਲਾਈਕ ਕਰੋ ਅਤੇ ਆਪਦੇ ਫਰੈਂਡਸ ਦੇ ਨਾਲ ਜ਼ਰੂਰ ਸ਼ੇਅਰ ਕਰੋ। ਜੇ ਹਾਲੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਬਸਕ੍ਰਾਈਬ ਕਰ ਲਓ, ਤਾਂ ਕਿ ਮੇਰੀ ਆਉਣ ਵਾਲੀ ਵੀਡੀਓਜ਼ ਦੀ ਇਨਫੋਰਮੇਸ਼ਨ, ਉਹਦੇ ਅਪਡੇਟਸ ਵੀ ਤੁਹਾਨੂੰ ਮਿਲਦੇ ਰਹਿਣ। ਮਿਲਦੇ ਹਾਂ ਇੱਕ ਹੋਰ ਨਵੀਂ ਇਨਫੋਰਮੇਟਿਵ ਵੀਡੀਓ ਦੇ ਨਾਲ। ਉਦੋਂ ਤੱਕ ਵਾਸਤੇ ਗੁੱਡ ਬਾਏ।